ਬਟਾਲਾ ਦੇ ਨਜ਼ਦੀਕੀ ਰੰਗਣ ਨੰਗਲ ਦੇ ਰਹਿਣ ਵਾਲੇ 52 ਸਾਲਾ ਕਿਸਾਨ ਦੀ ਬਿਜਲੀ ਦੀਆਂ ਦਹਾਈ ਵੋਲਟੇ ਤਾਰਾਂ ਦੀ ਲਪੇਟ ਵਿੱਚ ਆਉਣ ਨਾਲ ਮੌਕੇ 'ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਥਾਣਾ ਰੰਗਲ ਦੀ ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਪੋਸਟਮਾਰਟਮ ਕਰਵਾ ਕੇ ਪੀੜਿਤ ਪਰਿਵਾਰ ਦੇ ਬਿਆਨਾਂ ਦੇ ਆਧਾਰ 'ਤੇ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹ ਸਵੇਰੇ ਇਸ ਤਰ੍ਹਾਂ ਘਰ ਆਪਣੇ ਡੰਗਰਾਂ ਵਾਲਾ ਬਰਾਂਡਾ ਸੀਗਾ, ਲਾਗੇ ਨਾਲ ਲੈਣ ਲੰਘਦੀ ਸੀਗੀ ਅਤੇ ਉਹ ਡੰਗਰਾਂ ਵਾਲੇ ਬਰਾਂਡੇ ਦੇ ਉੱਤੇ ਚੜ੍ਹ ਕੇ ਅਤੇ ਕੋਈ ਪੈਪ ਲਾਉਣ ਲੱਗਿਆ ਜੀ। ਉਹ ਪੈਪ ਥੋੜ੍ਹੀ ਭਾਰੀ ਹੋਣ ਕਰਕੇ ਅਤੇ ਉੱਧਰ ਨੂੰ ਉਲਰ ਗਈ ਇੱਧਰ ਲਾਈਨ ਦੇ ਉੱਤੇ, ਉਹ ਕਰੰਟ ਲੱਗਣ ਕਰਕੇ ਮੌਤ ਹੋਈ ਹੈ। ਹਾਂਜੀ, ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ? ਅਸੀਂ ਮੰਗ ਇਹੀ ਕਰਦੇ ਹਾਂ ਵੀ ਗਰੀਬ ਕਿਸਾਨ ਆ ਅਤੇ ਬੱਚੇ ਛੋਟੇ ਆ, ਹਜੇ ਅਨਮੈਰਿਡ ਆ, ਅਤੇ ਜੋ ਵੀ ਉਹਨਾਂ ਨੂੰ ਸਹੂਲਤ ਸਰਕਾਰ ਪਾਸੋਂ ਵੀ ਹੈਗੀ ਆ ਅਤੇ ਉਹ ਸਾਨੂੰ ਵੀ ਦਿੱਤੀ ਜਾਵੇ ਅਤੇ ਇਹ ਆ ਵੀ ਚਲੋ ਉਹਨਾਂ ਦਾ ਆਉਣ ਵਾਲੇ ਪਰਿਵਾਰ ਦੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਸਹੂਲਤ ਮਿਲ ਜੂਗੀ, ਰਾਹਤ ਮਿਲ ਜੂਗੀ। ਤਾਰ ਜੀ ਅਰਬਨ ਲਾਈਨ ਲੰਘਦੀ ਆ ਸਾਡੇ ਘਰ ਲਗਾਉਂਦੀ, ਕੋਈ ਮੇਰਾ ਖਿਆਲ 11,000 ਕੇਵੀ ਦੀ ਹੈ। ਮੈਨੂੰ ਮੀਡੀਆ ਕੋਲੋਂ ਪਤਾ ਲੱਗਾ ਹੈ ਕਿ ਰੰਗਣ ਨੰਗਲ ਏਰੀਆ ਵਿੱਚ ਇੱਕ ਮਿਸਹੈਪਨਿੰਗ ਹੋਈ ਹੈ 11 KV ਲਾਈਨ ਤੋਂ। ਇਹ ਆਪਾਂ ਮੌਕੇ 'ਤੇ ਜਾ ਕੇ ਉੱਥੇ ਜਾ ਕੇ ਸਾਈਡ ਵੇਖ ਕੇ ਚੈੱਕ ਕਰਕੇ ਫਿਰ ਅਸੀਂ ਅਗਲੀ ਕਾਰਵਾਈ ਜੋ ਕਰਾਂਗੇ, ਕਿਉਂਕਿ ਇਹਦੇ ਬਾਰੇ ਅਜੇ ਤੱਕ ਸਾਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ, ਇਹ ਸਾਨੂੰ ਮੀਡੀਆ ਕੋਲੋਂ ਹੀ ਜਾਣਕਾਰੀ ਮਿਲੀ ਹੈ। ਅੱਜ ਸਿਵਲ ਹਸਪਤਾਲ ਬਟਾਲਾ ਤੋਂ ਇੱਕ ਇਨਫੋਰਮੇਸ਼ਨ ਆਈ ਕਿ ਜਗੀਰ ਸਿੰਘ ਸਨ ਆਫ ਸੰਤੋਖ ਸਿੰਘ ਕੌਮ ਜੱਟ ਵਾਸੀ ਰੰਗਣ ਨੰਗਲ, ਜਿਹਦੀ ਬਿਜਲੀ ਦੇ ਕਰੰਟ ਲੱਗਣ ਨਾਲ ਮੌਤ ਹੋ ਗਈ, ਉਸਦੇ ਭਰਾ ਸੁਰਿੰਦਰ ਸਿੰਘ ਵੱਲੋਂ ਜਿਸ ਤਰ੍ਹਾਂ ਉਸਨੇ ਬਿਆਨ ਲਿਖਾਇਆ ਉਸ 'ਤੇ ਬਣਦੀ ਕਾਰਵਾਈ ਕਰ ਦਿੱਤੀ ਗਈ। ਇਹ ਕਰੰਟ ਲੱਗਣ ਨਾਲ ਹੋਈ ਹੈ, ਅਚਾਨਕ ਹੀ ਮੌਤ ਹੋਈ ਉਸ ਤੋਂ। ਉਹ ਆਪਣੇ ਡੰਗਰਾਂ ਵਾਲੇ ਬਰਾਂਡੇ 'ਤੇ ਪਏ ਪੈਪ ਨੂੰ ਥੱਲੇ ਤਾਰ ਰਿਹਾ ਸੀ ਅਤੇ ਉਹ ਪੈਪ ਉੱਪਰ ਬਿਜਲੀ ਨਾਲ ਲੱਗਣ ਕਰਕੇ ਉਹਦੀ ਮੌਤ ਹੋ ਗਈ। ਨਹੀਂ, ਬਿਜਲੀ ਦੀ ਵੱਡੀ ਲਾਈਨ ਜਿਹਨੂੰ 11 KV ਕਹਿੰਦੇ ਨੇ।